पाद पंकज बंदन पाद पंकज बंदन अमर दास आस हृदय नित त्यावो हृदय नित गावो गुर आर जान बिघनन के नासक बिघनन के नासक श्री हर राय नमो कर जो जी नमो कर जो श्री हर कृष्णादर परम कृपाला परम कृपा श्री गुरु गोविंद सिंह बार जग जिसमें अमृत ज्ञान है मानी हे बुद्ध बंदों करे अनुराग एकंकारा सतगुरु तेह प्रसादंकारा सतगुरु तेहे प्रसाद सच होए वाहे गुरु जी की फतह विघ्न विनाशन सोए वाहे गुरु जी की फतह विघ्न विनाशन सोए सतनाम श्री वाहिगुरु साहिब जी नमर होए तर सिर तर दीना कुन सा कीन सतीन प्रवीना उत फूल लोचन होए कर बैसा जन्म रंक पारस लिए जैसा वाहे गुरु जी का खालसा वाहे गुरु जी की फतेह गुरु की साजी निवाजी साध संगत जियो आप वडभागी हो जिथे अकाल पुरख वाहे गुरु पार ब्रह्म परमेश्वर दे सरगुण स्वरूप दसवें गुरु नानक श्री गुरु गोबिंद सिंह साहिब जी महाराज ने
धर्म चलावन संत उवारन दुष्ट सबन को मूल उपारन दे वास्ते अवतार तारिया अपना आप प्रकाश कीता ओस पावन तखत श्री हर मंदिर जी पटना साहिब सच खंड दरबार दिया आप हाजरिया भर दे हुए अपना लोक परलोक सुहेला बना रहे हो सतगुरु महाराज जी दिया खुशियां प्राप्त कर रहे हो यही वड्डियां भागां दी निशानी है अते ए सब सतगुरु महाराज जी दी बख्शिश रहमत दा सदका है। लड़ीवार गुर इतिहास दी कथा नूं विश्राम दे के विशेष करके सतगुरु जी दे प्रकाश बाल कौतकां दी कथा आरंभ है। पौष दी सतमी संबत बिक्रमी 1723 दशमेश पिता जी दा इस पावन स्थान ते प्रकाश होया। अचानक ही नगर निवासी सारे उस समय जो जाग रहे सन एक वक्री उन्होंने खुशबू महसूस की वक्रा ही आनंद सारिया नू प्राप्त हो रहा है पर किसी नू समझ नहीं आ रही भी ऐसी खुशी ऐसा आनंद कदी जीवन विच नहीं पर अपने आप ये किस तरह प्राप्त हो रहा है ये नहीं पता। जो सारे आनंद सारियां खुशियां दी बख्शिश करने वाले वो आप मात लोक अंदर पटना शहर विखे प्रगट हुए हैं। गुरु घर अंदर सवेरे बड़ियां खुशियां हुईयां मंगलाचार हुए संगतां वधाइयां देंदियां हन। वड्डे माता नानकी जी बड़े प्रसन्न हन कि साडे पति सतगुरु हरगोबिंद साहिब ने वचन कीता सी कि ऐसे पोतरे दे तू दर्शन करेंगी जो देग तेग दा धनी जिदे वर्गा कोई दूसरा ना होया है ते ना होएगा अपना वो आप ही होएगा वैसा। बड़े खुश हन फिर विचार करदे हन भी मेरे सुपुत्र श्री गुरु तेग बहादुर साहिब महाराज की उम्र 45 साल दी हुई इतना लम्मा समा अडीकण तो बाद साहिबजादे प्रगट हुए हैं। इधर जदों सवेरे पहली जेड़ी निवाज पढ़ रहा है भीखण शाह फकीर ठसके पिंड दे विच जो अपने मुरीद दे कोल ज्यादा रहा करदा सी कुहड़ाम जिसका नगर है अजकल अंबाले दे नेड़े है रोह विचार। इसने जदों नमाज पढ़ी ध्यान दे विच बैठा ता की वेखदा है जिस खुदा दा पैगाम लेके हुण तक 125,000 पैगंबर आए 125,000 पैगंबरां दा प्रमाण गुरबाणी अंदर भी है 125,000 पैगंबर तक है अखीरले मुहम्मद साहिब हुए ते उस खुदा
ਜਿਸ ਦਾ ਪੈਗਾਮ ਲੈ ਕੇ ਸਾਡੇ ਪੈਗੰਬਰ ਸੁਨੇਹਾ ਲੈ ਕੇ ਆਉਂਦੇ ਰਹੇ। ਅੱਜ ਖੁਦ ਖੁਦਾ ਉਹ ਮਾਤ ਲੋਕ ਅੰਦਰ ਮਨੁੱਖ ਸਰੀਰ ਧਾਰ ਕੇ ਪਟਨਾ ਸ਼ਹਿਰ ਵਿਖੇ ਪਵ ਲਇਓ ਪ੍ਰਗਟ ਹੋਇਆ ਹੈ। ਉਸੇ ਵਕਤ ਪੂਰਬ ਵੱਲ ਮੂੰਹ ਕਰਕੇ ਪਰਿਕਰਮਾ ਕੀਤੀਆਂ, ਅੰਤਰ ਧਿਆਨ ਹੋ ਕੇ ਫਿਰ ਸਿਜਦਾ ਕੀਤਾ ਹੈ 3 ਵਾਰ। ਇਸ ਤਰ੍ਹਾਂ ਬੜਾ ਪ੍ਰਸੰਨ ਹੋਇਆ ਹੈ। ਅਗਲੀ ਵਿਚਾਰ ਸਰਵਣ ਕਰੀਏ। ਨਮਰ ਹੋਏ ਧਰ ਸਿਰ ਧਰ ਦੀਨਾ, ਨਿਮਰਤਾ ਦੇ ਨਾਲ ਧਰਤੀ ਤੇ ਸਿਰ ਰੱਖਿਆ। ਗੁਣ ਸਾਕੇ ਨਸ ਤੀਨ ਪ੍ਰਬੀਨਾ, 3 ਵਾਰ ਉਸਨੇ ਸਿਜਦਾ ਕੀਤਾ ਹੈ। ਉਤ ਫੁਲ ਲੋਚਨ ਹੋਏ ਕਰ ਬੈਸਾ, ਜਦੋਂ ਬੈਠਿਆ ਤੇ ਇਤਨਾ ਖੁਸ਼ ਹੈ ਵੀ ਉਹ ਲੱਗਦਾ ਹੈ ਵੀ ਇਹਦੀਆਂ ਅੱਖਾਂ ਖੁਸ਼ੀ ਦੇ ਨਾਲ ਮਾਨੋ ਖਿੜ ਗਈਆਂ ਹਨ। ਜਨਮ ਰੰਗ ਪਾਰਸ ਲੀਏ ਜੈਸਾ, ਜਿਵੇਂ ਕੋਈ ਜਨਮ ਤੋਂ ਕੰਗਾਲ ਹੋਵੇ ਉਸ ਨੂੰ ਪਾਰਸ ਮਿਲ ਜਾਵੇ, ਤੇ ਪਾਰਸ ਦਾ ਇਹ ਗੁਣ ਹੈ ਉਹ ਲੋਹਾ ਪਿੱਤਲ ਤਾਂਬਾ ਇਹਨਾਂ ਚੀਜ਼ਾਂ ਨੂੰ ਜਦੋਂ ਛੂਹੇਗਾ ਉਹ ਸੋਨਾ ਬਣਾ ਦਿੰਦਾ ਹੈ। ਸੋ ਐਸੀ ਖੁਸ਼ੀ ਹੋਈ ਵੀ ਜਿਵੇਂ ਕੋਈ ਜਨਮ ਦੇ ਕੰਗਾਲ ਨੂੰ ਪਾਰਸ ਮਿਲ ਗਿਆ ਹੋਵੇ। ਦੇਖ ਮੁਰੀਦ ਅਖਿਲ ਬਿਸਮਾਨੇ, ਜਿੰਨੇ ਵੀ ਸਾਰੇ ਮੁਰੀਦ ਸਨ ਵੇਖ ਕਰਕੇ ਬੜੇ ਹੈਰਾਨ ਹੋਏ। ਕਹਾਂ ਕੀਨ ਇਹ ਪੀਰ ਸਿਆਨੇ, ਕਹਿਣ ਲੱਗੇ ਵੀ ਇਹ ਸਾਡਾ ਬੜਾ ਸਿਆਣਾ ਮੁਸਲਮਾਨ ਪੀਰ ਆ, ਅੱਜ ਇਸਨੇ ਕੀ ਕਰ ਦਿੱਤਾ। ਇਤ ਦਿਸ ਕਿਸ ਕੋ ਸੀਸ ਨਿਵਾਇਓ, ਚੜ੍ਹਦੇ ਵਾਲੇ ਪਾਸੇ ਇਸ ਨੇ ਕਿਸ ਨੂੰ ਸਿਰ ਨਿਵਾਇਆ। ਯਥਾ ਪ੍ਰਾਤ ਹਿੰਦੂ ਨ ਕੋ ਪਾਇਓ, ਕਿਉਂਕਿ ਹਿੰਦੂ ਲੋਕ ਹੀ ਸਵੇਰੇ ਚੜ੍ਹਦੇ ਸੂਰਜ ਨੂੰ ਨਮਸਕਾਰ ਕਰਦੇ ਹਨ। ਪਸਚਮ ਦਿਸ ਕੋ ਪ੍ਰਿਸ਼ਟੀ ਫੇਰ, ਫਿਰ ਜਿੱਧਰ ਅਸੀਂ ਸਿਜਦਾ ਕਰਦੇ ਹਾਂ ਪਸਚਮ ਦਿਸ਼ਾ ਵੱਲ ਇਸ ਨੇ ਕੰਡ ਕਰ ਦਿੱਤੀ। ਅੱਜ ਭਏ ਨਮਰ ਓਚਕ ਕਿਆ ਹੇਰ, ਕੀ ਵੇਖਿਆ ਇਸ ਨੇ ਅਚਾਨਕ ਹੀ ਬਹੁਤ ਨਿਮਰਤਾ ਧਾਰੀ। ਹੱਥ ਜੋੜ ਪੁੱਛਿਓ ਪੁਣ ਭੀਖ, ਹੱਥ ਜੋੜ ਕੇ ਭੀਖਣ ਸ਼ਾਹ ਨੂੰ ਮਰੀਦ ਪੁੱਛਣ ਲੱਗੇ। ਪ੍ਰਥਮ ਨ ਤੁਮਰੀ ਇਹ ਬਿਦ ਦੀਖ, ਕਹਿਣ ਲੱਗੇ ਪਹਿਲਾਂ ਕਦੀ ਇਸ ਤਰ੍ਹਾਂ ਤੁਹਾਨੂੰ ਕਰਦਿਆਂ ਅਸੀਂ ਨਹੀਂ ਵੇਖਿਆ। ਉਠ ਹੈ ਪ੍ਰਾਤ ਹਿੰਦੂ ਕਰ ਜੋਰ, ਸੋ ਹਿੰਦੂ ਲੋਕ ਜਿਵੇਂ ਸਵੇਰੇ ਉੱਠਦੇ ਹਨ ਹੱਥ ਜੋੜ ਦੇ ਹਨ। ਬੰਦਨ ਕਰਹਿ ਸਕਲ ਇਤ ਔਰ, ਸੋ ਸਾਰੇ ਪੂਰਬ ਵੱਲ ਨਮਸਕਾਰ ਕਰਦੇ ਹਨ। ਹਮ ਪਸਚਮ ਦਿਸ ਸੀਸ ਨਿਵਾਏ, ਤੇ ਸਾਡਾ ਇਹ ਵੀ ਅਸੀਂ ਸਵੇਰੇ ਪਹਿਲੀ ਨਿਵਾਜ ਜਦੋਂ ਪੜ੍ਹਦੇ ਹਾਂ ਸਾਰੀਆਂ ਨਿਵਾਜਾਂ ਪਸਚਮ ਵੱਲ ਮੂੰਹ ਕਰਕੇ ਪੜ੍ਹਦੇ ਹਾਂ। ਆਪਣਾ ਦੀਨ ਕੋ ਰੱਖਹਿ ਪਾਏ, ਸਾਡਾ ਜੋ ਦੀਨ ਇਸਲਾਮ ਹੈ ਉਸ ਤੇ ਅਸੀਂ ਸਰਦਾ ਭਾਵਨਾ ਰੱਖਦੇ ਹਾਂ। ਆਪ ਹਮੇਸ਼ ਕਰਤ ਹੋ ਐਸੇ, ਆਪ ਵੀ ਹਮੇਸ਼ਾ ਇਸੇ ਤਰ੍ਹਾਂ ਕਰਦੇ ਹੋ। ਅਬ ਕਿਸ ਕੋ ਭਿਖ ਕੀਨਸ ਕੈਸੇ, ਅੱਜ ਕਿਸ ਨੂੰ ਵੇਖ ਕੇ ਤੁਸੀਂ ਇਸ ਤਰ੍ਹਾਂ ਕੀਤਾ। ਸਹਾ ਭੀਖ ਸੁਣ ਕੇ ਤਬ ਕਹਿਓ, ਭੀਖਣ ਸਾਹ ਸੁਣ ਕੇ ਬੋਲਿਆ। ਕਾਰਨ ਸੁਣੋ ਜਥਾ ਮੈਂ ਲਹਿਓ, ਕਿਹਾ ਵੀ ਕਾਰਨ ਸੁਣੋ ਜੋ ਮੈਂ ਜਾਣਿਆ ਹੈ। ਦੀਨ ਦੁਨੀ ਕੋ ਖਾਂਵਦ ਆਵਾ, ਅੱਜ ਇਹ ਸੰਸਾਰ ਤੇ ਦੀਨ ਦੁਨੀਆ ਦਾ ਮਾਲਕ ਖੁਦ ਖੁਦਾ ਮਨੁੱਖ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਮਾਨੁਖ ਦੇਹ ਧਾਰ ਬਿਦਤਾਵਾ, ਉਹ ਮਨੁੱਖ ਸਰੀਰ ਧਾਰ ਕੇ ਪ੍ਰਗਟ ਹੋਇਆ। ਗਰਬਨ ਕੇ ਗਰਬਨ ਕੋ ਗੰਜਨ, ਸੋ ਗਰਭ ਜਿਹੜੇ ਹੰਕਾਰ ਵਾਲੇ ਹਨ
ਉਹਨਾਂ ਹੰਕਾਰੀਆਂ ਦੇ ਹੰਕਾਰ ਨੂੰ ਭੰਨਣ ਦੇ ਵਾਸਤੇ, ਮਿਰਜਾ ਦਾ ਭੰਜਨ ਕੋ ਭੰਜਨ, ਜਿਹੜੇ ਮਰਿਆਦਾ ਭੰਨਣ ਵਾਲੇ ਹਨ ਉਹਨਾਂ ਨੂੰ ਭੰਨਣ ਵਾਸਤੇ, ਤੇਜ ਤ੍ਰਿਲੋਕਣ ਮਹਿ ਵਿਸਤਾਰੇ, ਜਿਹਦਾ ਤੇਜ ਤਿੰਨਾਂ ਲੋਕਾਂ ਵਿੱਚ ਸਾਰੇ ਪ੍ਰਗਟ ਹੋ ਰਿਹਾ ਹੈ, ਫੈਲ ਰਿਹਾ ਹੈ। ਤੁਰਕਣ ਆਉਂਦੇ ਕਰ ਨਗਾਰੇ, ਸੋ ਤੁਰਕਾਂ ਦੇ ਨਗਾਰੇ ਜਿਨ੍ਹਾਂ ਨੇ ਪੁੱਠੇ ਕਰਦੇ ਨੇ ਹਨ, ਪਾ ਉਹਨਾਂ ਦਾ ਨਗਾਰਾ ਵਜਾਉਣ ਵਾਲਾ ਕੋਈ ਨਹੀਂ ਰਹੇਗਾ। ਸਿੱਖ ਸੰਗਤ ਕੋ ਤ੍ਰਾਸ ਮਿਟਾਵੇ, ਸੋ ਸਿੱਖ ਸੰਗਤਾਂ ਦੇ ਹਰ ਤਰ੍ਹਾਂ ਦੇ ਭੈ ਡਰ ਇਹ ਮਿਟਾਉਣਗੇ। ਸਤ ਨਾਮ ਕੋ ਜਾਪ ਜਪਾਵੇ, ਸੋ ਸਾਰਿਆਂ ਨੂੰ ਇਹਨਾਂ ਨੇ ਸਤ ਨਾਮ ਵਾਹਿਗੁਰੂ ਵਾਹਿਗੁਰੂ ਜਾਪ ਜਪਾਉਣਾ ਹੈ। ਇੱਕ ਹੋਰ ਲਿਖਤੀ ਸੋ ਗ੍ਰੰਥ ਅੰਦਰ ਆਇਆ ਹੈ, ਦੂਸਰਾ ਪਾਠ। ਸੋ ਅਕਾਲ ਪੁਰਖ ਅਬ ਆਏ, ਤਿਸਹਿ ਪ੍ਰਤੀ ਹਮ ਸੀਸ ਨਿਵਾਏ। ਉਹ ਅਕਾਲ ਪੁਰਖ ਆਪ ਮਨੁੱਖ ਸਰੀਰ ਧਾਰ ਕੇ ਆਇਆ ਹੈ, ਉਹਦੇ ਪ੍ਰਤੀ ਮੈਂ ਸਿਰ ਨਿਵਾਇਆ ਹੈ। ਆਪਣੋ ਪੰਥ ਜਗਤ ਵਿਦਤਾਵਹਿ, ਉਹ ਆਪਣਾ ਖਾਲਸਾ ਪੰਥ ਸੰਸਾਰ ਅੰਦਰ ਪ੍ਰਗਟ ਕਰਨਗੇ। ਇੱਕ ਮਤ ਕਰਤ ਤੀਨ ਦਿਖਰਾਵਹਿ, ਔਰੰਗਜ਼ੇਬ ਤਾਂ ਕਹਿੰਦਾ ਹੈ ਮੈਂ ਦੋ ਤੋਂ ਇੱਕ ਕਰ ਦਿਆਂਗਾ, ਹਿੰਦੂਆਂ ਨੂੰ ਖਤਮ ਕਰਕੇ ਕਾਲਾ ਇਸਲਾਮ ਹੀ ਰੱਖਾਂਗਾ। ਪਰ ਇਹਨਾਂ ਨੇ ਤੀਸਰਾ ਖਾਲਸਾ ਪੰਥ ਪ੍ਰਗਟ ਕਰਨਾ ਹੈ। ਨਿਸਾ ਅੱਜ ਕੀ ਜਨਮੇ ਬਾਲਕ, ਅੱਜ ਦੀ ਰਾਤ ਅੰਮ੍ਰਿਤ ਵੇਲੇ ਉਹ ਬਾਲਕ ਰੂਪ ਹੋ ਕਰਕੇ ਪ੍ਰਗਟ ਹੋਏ, ਜਨਮ ਲਿਆ। ਤਰਨ ਤਰਨ ਸਮ ਤਮ ਰਿਪ ਕਾਲਕ, ਸੋ ਜਿਨ੍ਹਾਂ ਦਾ ਤੇਜ ਚੜ੍ਹਦਿਆਂ ਹੀ, ਜਿਵੇਂ ਚੜ੍ਹਦੇ ਸੂਰਜ ਦਾ ਤੇਜ ਨਹੀਂ ਹੁੰਦਾ, ਪਰ ਇਹਨਾਂ ਦਾ ਪ੍ਰਕਾਸ਼ ਹੁੰਦਿਆਂ ਹੀ ਜਿਵੇਂ ਦੁਪਹਿਰ ਦਾ ਸੂਰਜ ਹੋਵੇ, ਐਸਾ ਤੇਜ ਹੈ। ਹੰਕਾਰੀਆਂ ਦੇ ਹੰਕਾਰ ਨੂੰ ਦੂਰ ਕਰਨ ਵਾਲਾ, ਦੁਸ਼ਟਾਂ ਦੇ ਨਾਸ਼ ਕਰਨ ਵਾਲਾ, ਭਈ ਪ੍ਰਾਤ ਮੁਜ ਸੁਧ ਮਨ ਪਾਈ। ਸੋ ਜਿਹੜੇ ਦੁਸ਼ਟ ਲੋਕ ਹਨ ਉਹ ਹਨੇਰੇ ਦੇ ਵਾਂਗ ਹਨ, ਸੰਤਾਂ ਦੇ ਜੋ ਵੈਰੀ ਹਨ ਉਹ ਅੰਧੇਰੇ ਵਾਂਗ, ਇਹ ਗੁਰੂ ਰੂਪੀ ਦੁਪਹਿਰ ਦੇ ਸੂਰਜ ਵਾਂਗ ਤੇਜ ਪ੍ਰਕਾਸ਼ ਵਾਲੇ, ਸੋ ਉਹਨਾਂ ਦਾ ਨਾਸ਼ ਕਰਨ ਵਾਲੇ ਹਨ, ਅੰਧੇਰੇ ਨੂੰ ਨਾਸ਼ ਕਰਨ ਵਾਲੇ। ਕਰੀ ਬੰਦਗੀ ਮੈਂ ਸੁਖਮਈ, ਇਸ ਕਰਕੇ ਉਹ ਬਹੁਤ ਸੁਖ ਦੇਣ ਵਾਲੀ, ਬੜੇ ਆਨੰਦ ਵਾਲੀ ਮੈਂ ਬੰਦਗੀ ਕੀਤੀ, ਨਮਸਕਾਰ ਕੀਤੀ। ਪਟਨਾ ਪੂਰਬ ਦਿਸ ਬਿਸੈ, ਪੂਰਬ ਦਿਸ਼ਾ ਦੇ ਵਿੱਚ ਪਟਨਾ ਸ਼ਹਿਰ ਬਿਖੈ, ਮੈਂ ਅਬ ਜਾਉ ਦਰਸ ਹੋ ਤਿਸੈ, ਹੁਣ ਮੈਂ ਜਾਵਾਂਗਾ, ਹੁਣ ਠਹਿਰ ਨਹੀਂ ਸਕਦਾ, ਜਾ ਕੇ ਉਹਨਾਂ ਦੇ ਦਰਸ਼ਨ ਕਰਾਂਗਾ। ਬਿਨੈ ਠਾਣ ਬਖਸਾਵਨ ਕਰਹੋ, ਮੈਂ ਜਾ ਕੇ ਬੇਨਤੀ ਕਰਾਂਗਾ ਤੇ ਆਪਣੇ ਗੁਨਾਹ ਬਖਸ਼ਾਵਾਂਗਾ। ਆਪਣਾ ਇਸ਼ਟ ਥਿਰਤਾ ਅਨੁਸਾਰ ਹੋ, ਤੇ ਉਹਨਾਂ ਨੂੰ ਮੈਂ ਆਪਣਾ ਇਸ਼ਟ ਠਹਿਰਾ ਕੇ ਉਹਨਾਂ ਦੇ ਅਨੁਸਾਰ ਹੋਵਾਂਗਾ। ਦਰਸ਼ਨ ਕਰੇ ਪਾਕ ਅਤ ਹੋਵੋ, ਉਹਨਾਂ ਦੇ ਦਰਸ਼ਨ ਕਰਕੇ ਮੈਂ ਬਹੁਤ ਪਵਿੱਤਰ ਹੋ ਜਾਵਾਂਗਾ। ਗੁਨਹਿ ਅਨਕ ਮਨ ਤਨ ਤੇ ਖੋਵੋ, ਜਿਹੜੇ ਮੇਰੇ ਮਨ ਦੇ ਗੁਨਾਹ ਹਨ, ਮਨ ਕਰਕੇ ਬੁਰਾ ਸੋਚਣਾ ਬੁਰਾ ਚਿਤਵਣਾ ਉਹ ਵੀ ਸਾਰੇ, ਤੇ ਸਰੀਰ ਕਰਕੇ ਜੋ ਮੇਰੇ ਗੁਨਾਹ ਹੋਏ ਹਨ ਉਹ ਮੈਂ ਦਰਸ਼ਨ ਕਰਕੇ ਸਾਰੇ ਗੁਨਾਹ ਮਿਟਾ ਲਵਾਂਗਾ। ਬ੍ਰਿੰਦ ਮੁਰੀਦਣ ਸੋ ਇਮ ਕਹਿਓ, ਬਹੁਤ ਸਾਰੇ ਆਪਦੇ ਚੇਲਿਆਂ ਨੂੰ ਮੁਰੀਦਾਂ ਨੂੰ ਇਉਂ ਕਹਿਆ, ਭਇਓ ਤਿਆਰ ਮਾਰਗ ਬੜ ਲਹਿਓ, ਤਿਆਰ ਹੋ ਗਿਆ ਵੀ ਰਸਤਾ ਬਹੁਤ ਲੰਮਾ ਹੈ, ਅੱਜ ਵਰਗੇ ਸਾਧਨ ਨਹੀਂ ਸਨ ਵੀ ਬੰਦਾ ਜਹਾਜ਼ ਤੇ ਘੰਟੇ ਵਿੱਚ ਪਹੁੰਚ ਜਾਵੇ, ਫਿਰ ਟ੍ਰੇਨਾਂ ਵੀ ਨਹੀਂ ਸਨ ਉਦੋਂ ਸਾਧਨ, ਜਾਂ ਤਾਂ ਅਮੀਰ ਲੋਕਾਂ ਵਾਸਤੇ ਰੱਥ ਵਗੈਰਾ ਹੁੰਦੇ ਜਾਂ ਫਿਰ ਗੱਡੇ ਹੁੰਦੇ ਜਾਂ ਘੋੜੇ ਹੁੰਦੇ, ਸੋ ਇਸ ਤਰ੍ਹਾਂ ਦੇ ਸਾਧਨ ਸਨ, ਜ਼ਿਆਦਾਤਰ ਪੈਦਲ ਹੀ ਲੋਕ ਚੱਲਦੇ ਸਨ।
ਸੋ ਕਹਿਣ ਲੱਗਿਆ ਹੁਣ ਮੈਂ ਪੈਦਲ ਹੀ ਜਾਣਾ ਹੈ, ਜੇ ਰਸਤਾ ਬਹੁਤ ਲੰਮਾ ਹੈ। ਦੋਏ ਮੁਰੀਦ ਮੁਰਾਦ ਤਰਨ ਤੇ, ਸੋ ਚੇਲੇ ਤਾਂ ਬੜੇ ਸਨ ਇਹਦੇ, ਪਰ ਦੋ ਜਿਹੜੇ ਸਨ ਉਹ ਬਹੁਤ ਸਰਦਾ ਰੱਖਣ ਵਾਲੇ, ਭਰੋਸਾ ਰੱਖਣ ਵਾਲੇ, ਉਹ ਜਿਹੜੇ ਐਸੇ ਸੇਵਕ ਸਨ, ਲੀਏ ਸੰਗ ਪ੍ਰੇ ਸੇਵ ਕਰਨ ਤੇ, ਜਿਹੜੇ ਇਹਨੂੰ ਪਿਆਰੇ ਸਨ ਤੇ ਦਿਲੋਂ ਪਿਆਰ ਦੇ ਨਾਲ ਜੋ ਸੇਵਾ ਕਰਦੇ ਸਨ ਉਹਨਾਂ ਨੂੰ ਨਾਲ ਲਿਆ। ਅਪਰ ਸਭਿਨ ਆਸਵਾਸਨ ਕਰਕੇ, ਬਾਕੀ ਦੇ ਸਾਰੇ ਚੇਲਿਆਂ ਨੂੰ ਧੀਰਜ ਦਿੱਤਾ, ਹੌਸਲਾ ਦਿੱਤਾ, ਕਿਤਕ ਦਿਵਸ ਹੋਏ ਕਿਤਕ ਦਿਵਸ ਹਟ ਆਏ ਉਚਰ ਕੈ, ਕਿਹਾ ਵੀ ਥੋੜੇ ਦਿਨਾਂ ਦੇ ਵਿੱਚ ਮੈਂ ਵਾਪਸ ਆ ਜਾਵਾਂਗਾ। ਆਸਾ ਹੱਥ ਗਹੇ ਚਲ ਪਰਿਓ, ਹੱਥ ਵਿੱਚ ਬਜ਼ੁਰਗ ਹੈ, ਡੰਡਾ ਲਿਆ, ਡੰਡੇ ਦੇ ਸਹਾਰੇ, ਡੰਗੋਰੀ ਦੇ ਸਹਾਰੇ ਤੁਰਦਾ ਹੈ, ਸੋ ਹੱਥ ਵਿੱਚ ਡੰਡਾ ਲੈ ਕੇ ਚੱਲ ਪਿਆ। ਸਿਫਤ ਖੁਦਾਏ ਰੰਗ ਉਰ ਭਰਿਓ, ਜਿਹਦੇ ਅੰਦਰ ਖੁਦਾ ਦੀ ਸਿਫਤ ਦਾ ਆਨੰਦ ਭਰਿਆ ਹੋਇਆ ਹੈ, ਕਿਉਂਕਿ ਨਾਮ ਵਿੱਚ ਜਿਹੜੇ ਰੰਗੇ ਹਨ ਉਹਨਾਂ ਨੂੰ ਹੀ ਸੋਝੀ ਹੁੰਦੀ ਹੈ। ਨਾਮ ਰਤੇ ਤਿਰ ਭਵਨ ਸੋਝੀ ਹੋਏ, ਹੋਰ ਨਹੀਂ ਸੋਝੀ ਹੁੰਦੀ। ਗੁਰਬਾਣੀ ਦਾ ਫੈਸਲਾ ਹੈ ਵੀ ਉਹਨਾਂ ਨੂੰ ਤਿੰਨਾਂ ਲੋਕਾਂ ਦੀ ਸੋਝੀ, ਤਿੰਨਾਂ ਕਾਲਾਂ ਦੀ ਸੋਝੀ, ਕਿੱਥੇ ਕੀ ਹੋ ਰਿਹਾ ਹੈ। ਅਚਾਨਕ ਹੀ ਉਹਨਾਂ ਨੂੰ ਸਾਰੀ ਸੋਝੀ ਪ੍ਰਾਪਤ ਹੁੰਦੀ ਹੈ। ਸੋ ਅੰਦਰੋਂ ਜਿਹੜਾ ਪ੍ਰੇਮ ਦੇ ਨਾਲ ਭਰਿਆ ਹੋਇਆ, ਨਾਮ ਰੰਗ ਦੇ ਆਨੰਦ ਦੇ ਨਾਲ ਭਰਿਆ ਹੋਇਆ ਹੈ, ਐਸਾ ਜੋ ਭੀਖਣ ਸ਼ਾਹ ਫਕੀਰ ਹੈ, ਲਈ ਕੁਰਾਨ ਮੁਸੱਲਾ ਧਾਰੇ, ਜੋ ਆਪਣੇ ਧਰਮ ਦੇ ਇਮਾਨ ਅਨੁਸਾਰ ਕੁਰਾਨ ਲਈ ਹੈ। ਮੁਸੱਲਾ ਇੱਕ ਛੋਟੀ ਸਫ ਜਿਸ ਤੇ ਬੈਠ ਕੇ ਨਿਵਾਜ ਪੜ੍ਹਦੇ ਹਨ। ਦਵੈ ਮੁਰੀਦ ਸੋ ਚਲੇ ਪਿਛਾਰੇ, ਦੋ ਮੁਰੀਦ ਇਹਦੇ ਮਗਰ ਮਗਰ ਚੱਲਦੇ ਹਨ। ਸਨੇ ਸਨੇ ਗਮਨੇ ਮਗ ਜਾਹੇ, ਹੌਲੀ ਹੌਲੀ ਹੁਣ ਚੱਲਿਆ ਹੈ, ਕੁਹੜਾਮ ਤੋਂ ਰਸਤੇ ਵਿੱਚ ਤੁਰਿਆ ਆਉਂਦਾ। ਇਸ ਬਿਸਰਾਮ ਹੈ ਦਿਵਸ ਚਲਾਹੇ, ਜਿੱਥੇ ਰਾਤ ਪੈ ਜਾਂਦੀ ਵਿਸਰਾਮ ਕਰਦਾ, ਸਵੇਰੇ ਦਿਨੇ ਚੱਲ ਪੈਂਦਾ। ਰਾਮ ਨਗਰ ਉਪਬਨ ਬਨ ਹੇਰ, ਰਸਤੇ ਵਿੱਚ ਪਿੰਡ ਵੀ ਆਉਂਦੇ, ਸ਼ਹਿਰ ਵੀ ਆਉਂਦੇ, ਜੰਗਲ ਵੀ ਆਉਂਦੇ, ਬਾਗ ਬਗੀਚੇ ਵੀ ਆਉਂਦੇ, ਸਭ ਵੇਖਦਾ ਹੋਇਆ। ਦਰਸਲ ਤਾ ਜਲ ਚਲਤਾ ਹੇਰ, ਤੇ ਦਰਿਆ ਵੀ ਆਉਂਦੇ, ਉਹਨਾਂ ਦਾ ਪਾਣੀ ਸੁੰਦਰ ਵਗਦਾ ਹੋਇਆ ਵੇਖਦਾ, ਬੇੜੀ ਤੇ ਚੜ ਕੇ ਉਹਨਾਂ ਨੂੰ ਤਰ ਕੇ ਪਾਰ ਹੁੰਦਾ ਹੋਇਆ। ਦਿੱਲੀ ਆਦ ਉਲੰਘ ਕਰ ਸਾਰੇ, ਦਿੱਲੀ ਆਦ ਸ਼ਹਿਰ ਲੰਘ ਕਰਕੇ ਸਾਰੇ, ਭਲੀ ਭਾਂਤ ਕੇ ਦੇ ਸੁਨਿਹਾਰੇ, ਅਨੇਕ ਤਰ੍ਹਾਂ ਦੇ ਨਾਲ ਰਸਤੇ ਵਿੱਚ ਸਾਰੇ ਦੇਸ਼ਾਂ ਨੂੰ, ਇਲਾਕਿਆਂ ਨੂੰ ਵੇਖਦਾ ਹੋਇਆ। ਔਰ ਪਟਨੇ ਕੇ ਪਹੁੰਚੇ ਪਾਸ, ਸੋ ਪਟਨੇ ਸ਼ਹਿਰ ਦੇ ਕੋਲ ਪਹੁੰਚ ਗਿਆ। ਕਿਤ ਕਿਤ ਸੋਭਾ ਰਹੀ ਪ੍ਰਕਾਸ਼, ਜਿੱਥੇ ਕਿੱਥੇ ਅਚਾਨਕ ਹੀ ਇੱਕ ਅਚਰਜ ਹੀ ਪਟਨੇ ਸ਼ਹਿਰ ਦੀ ਸੋਭਾ ਪ੍ਰਕਾਸ਼ ਰਹੀ ਹੈ। ਬਾਗਾਂ ਮੈਂ ਬਿਥਰੀ ਹਰਿਆਈ, ਵੇਖਦਾ ਹੈ ਵੀ ਸਾਰੇ ਬਾਗਾਂ ਵਿੱਚ ਹਰਿਆਲਤਾ ਭਰੀ ਹੋਈ। ਦੇਖਣੀ ਤਰਵਰ ਸਮੁਦਾਈ, ਸੋ ਸਾਰੇ ਹੀ ਦਰਖਤ ਨਵੀਨ ਹਰੇ ਭਰੇ ਲੱਗਦੇ ਹਨ। ਸਾਦਲ ਸਫੂਲ ਸਫਲ ਤਰਕੀ, ਵੇਖਿਆ ਵੀ ਸਾਰੇ ਦਰਖਤ ਜਿਨ੍ਹਾਂ ਤੇ ਫੁੱਲ ਤੇ ਫਲ ਖਿਲਰੇ ਹੋਏ ਭਰੇ ਹੋਏ ਹਨ। ਉਸ ਪਤ ਲਤਾ ਸੁਬਤ ਬਿਸਤੀਰਣ, ਫਿਰ ਵੇਖਦਾ ਹੈ ਵੀ ਕਈ ਵੇਲਾਂ ਜਿਹੜੀਆਂ ਹਨ ਫੁੱਲਾਂ ਵਾਲੀਆਂ, ਉਹ ਬਹੁਤ ਸੁੰਦਰ ਖਿਲਰੀਆਂ ਹੋਈਆਂ, ਜਿਨ੍ਹਾਂ ਤੇ ਫੁੱਲ ਲੱਗੇ ਹੋਏ, ਰਾਏ ਬੇਲ ਚੰਬੇਲੀ ਆਦ, ਨਾਲ ਕੇਰ ਕਦਲੀ ਨ ਬਗੀਚੇ। ਫਿਰ ਵੇਖਦਾ ਹੈ ਵੀ ਇਧਰ ਨਾਰੀਅਲ ਦੇ ਦਰਖਤ ਹਨ, ਕੇਲੇ ਦੇ ਦਰਖਤ ਹਨ, ਮਨ ਹੁਕਾਮ ਮਾਲੀ ਬਨ ਸੀਚੇ। ਐਸੇ ਸੁੰਦਰ ਬਾਗ ਇਤਨੇ ਸੋਹਣੇ ਲੱਗਦੇ ਹਨ ਵੀ ਮਾਨੋ ਸਾਰਿਆਂ ਦੇਵਤਿਆਂ ਚੋ ਸੁੰਦਰ ਕਾਮ ਦੇਵ ਮੰਨਿਆ ਹੈ।
ਵੀ ਉਸ ਨੇ ਹੀ ਮਾਲੀ ਬਣ ਕੇ ਮਾਨੋ ਸਿੰਜੇ ਹੋਣ। ਰਾਏ ਬੇਲ ਚੰਬੇਲੀ ਚਾਰ, ਸੋ ਰਾਏ ਬੇਲ ਤੇ ਚੰਬੇਲੀ ਆਦ, ਚੰਪਕ ਨੀਪ ਸੁਬਤ ਗੁਲਜਾਰ, ਇਸੇ ਤਰ੍ਹਾਂ ਹੀ ਕਦੰਬ ਬ੍ਰਿਛ ਆਦ, ਸੋ ਸਾਰੇ ਬਗੀਚੇ ਸੋਭ ਰਹੇ ਹਨ। ਭਾਂਤ ਭਾਂਤ ਕੇ ਤਰ ਅਵਲੋਕੇ, ਤਰ੍ਹਾਂ ਤਰ੍ਹਾਂ ਦੇ ਦਰਖਤ ਵੇਖੇ ਹਨ। ਜਿਨ ਮੈਂ ਵਿਚਰਤ ਹੋਤ ਅਸੋਕੇ, ਐਸੇ ਬਾਗ ਬਗੀਚੇ, ਐਸੇ ਸੁੰਦਰ ਦਰਖਤ, ਜਿਨ੍ਹਾਂ ਦੇ ਕੋਲੋਂ ਦੀ ਲੰਘਦਿਆਂ ਵਿਚਰਦਿਆਂ ਹੋਇਆਂ ਇੱਕ ਵੱਖਰੀ ਹੀ ਖੁਸ਼ੀ ਹੁੰਦੀ ਹੈ। ਆਨੰਦ ਹੋਤ ਬਰਿਓ ਪੁਰ ਮਾਹੀ, ਬੜਾ ਹੀ ਖੁਸ਼ ਹੋ ਕੇ ਸ਼ਹਿਰ ਦੇ ਅੰਦਰ ਵੜਿਆ। ਤੇ ਲਾਲਸਾ ਦਰਸ਼ਨ ਜਾਹੀ, ਜਿਹਦੇ ਮਨ ਅੰਦਰ ਇੱਕੋ ਇੱਕ ਲਾਲਸਾ ਇੱਛਾ ਹੈ ਦਰਸ਼ਨਾਂ ਦੀ। ਬਹੁਤ ਬੀਥਿਕਾ ਕਰ ਸਮਦਾਏ, ਸੋ ਵੇਖਦਾ ਹੈ ਵੀ ਗਲੀਆਂ ਪਟਨੇ ਸ਼ਹਿਰ ਦੀਆਂ ਬੜੀਆਂ ਸੁੰਦਰ ਹਨ। ਬਹੁਤ ਸੁੰਦਰ ਜੋ ਗਲੀਆਂ ਹਨ ਤੇ ਬੜੇ ਸੋਹਣੇ ਸੋਹਣੇ ਬਣੇ ਹੋਏ ਘਰ ਹਨ। ਦੇਖਤ ਨਗਰ ਜਾਤ ਅਗਵਾਏ, ਇਸ ਤਰ੍ਹਾਂ ਸ਼ਹਿਰ ਦੀ ਸੋਭਾ ਵੇਖਦਾ ਹੋਇਆ ਅੱਗੇ ਇਧਰ ਨੂੰ ਤੁਰਿਆ ਆਉਂਦਾ ਹੈ। ਨਰ ਨਾਰਨ ਕੇ ਬ੍ਰਿੰਦ ਨਿਹਾਰੇ, ਫਿਰ ਵੇਖਦਾ ਹੈ ਵੀ ਪਟਨੇ ਸ਼ਹਿਰ ਦੇ ਲੋਕ ਵੀ ਬੜੇ ਸੋਹਣੇ ਲੱਗਦੇ ਹਨ। ਬਹੁਤ ਸਾਰੇ ਇਸਤਰੀਆਂ ਪੁਰਸ਼ ਵੇਖੇ, ਵਿਚਰਤ ਆਨੰਦ ਧਰ ਧਨ ਪਾਰੇ, ਲੱਗਦਾ ਹੈ ਵੀ ਇਹ ਸਾਰੇ ਬੜੇ ਧਨਾੜ ਹਨ, ਕਿਸੇ ਚੀਜ਼ ਦੀ ਕਮੀ ਨਹੀਂ, ਬੜੀਆਂ ਖੁਸ਼ੀਆਂ ਦੇ ਨਾਲ ਇਹ ਫਿਰ ਰਹੇ ਹਨ। ਕਰਮ ਕਰ ਸਕਲ ਉਲੰਘਤ ਆਏ, ਇਸ ਤਰ੍ਹਾਂ ਹੌਲੀ ਹੌਲੀ ਸਾਰਿਆਂ ਨੂੰ ਲੰਘਦਾ ਹੋਇਆ ਆਇਆ। ਕਿਸੀ ਠੋਰ ਗੁਰਪੁਰ ਸੁਹਾਏ, ਜਿੱਥੇ ਗੁਰੂ ਕਾ ਦਰਵਾਜਾ ਹੈ, ਡਿਓੜੀ ਹੈ, ਸਾਹਮਣੇ ਦਰਵਾਜੇ ਤੇ ਆ ਗਿਆ। ਜਹ ਸਿੱਖਿਆਨ ਕੀ ਭੀੜ ਕਨੇਰੀ, ਹੁਣ ਦਰਵਾਜੇ ਦੇ ਅੱਗੇ ਸਿੱਖਾਂ ਦੀ ਬਹੁਤ ਜ਼ਿਆਦਾ ਭੀੜ ਸੀ। ਕਰ ਹੈ ਕਾਮਨਾ ਲਹਿ ਬਡੇਰੀ, ਸੋ ਸਾਰੀਆਂ ਸੰਗਤਾਂ ਅੰਮ੍ਰਿਤ ਵੇਰੇ ਤੋਂ ਆ ਕੇ ਅਰਦਾਸਾਂ ਕਰਦੀਆਂ, ਜੋ ਵੀ ਜਿਸ ਦੀ ਕਾਮਨਾ ਹੁੰਦੀ ਉਹ ਪੂਰੀ ਹੁੰਦੀ, ਪ੍ਰਾਪਤ ਹੁੰਦੀ। ਤੇ ਸੰਗਤ ਮੈਂ ਹੋਏ ਇੱਕ ਪਾਸੇ, ਸੋ ਸੰਗਤ ਵਿੱਚ ਇੱਕ ਪਾਸੇ ਹੋ ਕਰਕੇ ਬੈਠੇ ਭਿਖ ਹੈ ਬਿਲਾਸ ਹੁਲਾਸੇ, ਇਸ ਤਰ੍ਹਾਂ ਬੈਠਾ ਹੋਇਆ ਖੁਸ਼ੀਆਂ ਦੇ ਨਜ਼ਾਰੇ ਵੇਖ ਰਿਹਾ ਹੈ। ਸਮਾ ਪਾਏ ਲਖ ਕੈ ਅਵਕਾਸ, ਜਦੋਂ ਵੇਖਿਆ ਵੀ ਥੋੜੀ ਜਿਹੀ ਭੀੜ ਘਟੀ, ਸਮਾਂ ਮਿਲਿਆ, ਠਾਂਡੋ ਪਇਓ ਭੀਖ ਸਭ ਪਾਸ, ਭੀਖਣ ਸਾਹਿਬ ਫਿਰ ਹੱਥ ਜੋੜ ਕੇ ਖੜਾ ਹੋ ਗਿਆ। ਆਦਿ ਕਿਰਪਾਲ ਵਿਸਾਲ ਜਵੈਸੇ, ਜਿਹੜੇ ਕਿਰਪਾਲ ਜੀ ਦਸ਼ਮੇਸ਼ ਜੀ ਦੇ ਮਾਮਾ ਜੀ, ਸਾਡੇ ਮਾਤਾ ਗੁਜਰੀ ਜੀ ਦੇ ਭਰਾ, ਵੇਖਿਆ ਵੀ ਇਹੀ ਸਭ ਤੋਂ ਮੁਖੀ ਲੱਗਦੇ ਹਨ, ਉਹਨਾਂ ਦੇ ਵੱਲ ਧਿਆਨ ਕੀਤਾ। ਜੋਰੇ ਹੱਥ ਕਹਿਤ ਭਾ ਐਸੇ, ਸੋ ਮਾਮਾ ਕਿਰਪਾਲ ਜੀ ਨੂੰ ਹੱਥ ਜੋੜ ਕੇ ਭੀਖਣ ਸ਼ਾਹ ਬੋਲਿਆ, ਅਬ ਜਨਮਿਓ ਅਬ ਸਾਹਿਬ ਜਾਦਾ, ਕਿਹਾ ਵੀ ਜਿਸ ਸਾਹਿਬ ਜਾਦੇ ਦਾ ਜਨਮ ਹੋਇਆ ਹੈ, ਇਹਨ ਜਗਤ ਸਿੱਖਣ ਅਹਿਲਾਦਾ, ਤੋ ਸਾਰੇ ਸੰਸਾਰ ਨੂੰ ਤੇ ਸਿੱਖਾਂ ਨੂੰ ਖੁਸ਼ੀਆਂ ਦੇਣ ਵਾਸਤੇ ਆਇਆ। ਇਸਕੇ ਦਰਸ਼ਨ ਕੀ ਹਮ ਚਾਹੂ, ਮੈਨੂੰ ਤਾਂ ਕੇਵਲ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਹੈ। ਜਿਸ ਹਿਤ ਗਮਨੇ ਬਹੁਤ ਨਾ ਰਾਹੂ, ਸੋ ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਬਹੁਤ ਦਿਨਾਂ ਤੋਂ ਬੜਾ ਲੰਮਾ ਪੈਂਡਾ ਤੈਅ ਕਰਕੇ ਮੈਂ ਆਇਆ ਹਾਂ। ਅਬ ਦਰਸ਼ਨ ਕਰਵਾਵੋ ਮੋਹੇ, ਹੁਣ ਮੈਨੂੰ ਦਰਸ਼ਨ ਕਰਵਾ ਦਿਓ। ਸਫਲ ਆਇਬ ਮਗ ਕੋ ਹੋਏ, ਜਿਸ ਕਰਕੇ ਇੰਨੀ ਦੂਰੋਂ ਮੈਂ ਚੱਲ ਕੇ ਆਇਆ, ਮੇਰਾ ਆਉਣਾ ਸਫਲਾ ਹੋ ਜਾਵੇ। ਅਪਰਨ ਕਾਰਜ ਕੋਏ ਹਮਾਰਾ, ਹੋਰ ਮੇਰਾ ਇੱਥੇ ਆਉਣ ਦਾ ਕੋਈ ਕੰਮ ਨਹੀਂ ਹੈ। ਆਏ ਲਖਿਓ ਗੁਰੂ ਦਰਬਾਰਾ, ਗੁਰੂ ਕਾ ਦਰਬਾਰ ਜਾਣ ਕਰਕੇ ਮੈਂ ਇੱਥੇ ਆਇਆ ਹਾਂ। ਸੁਣ ਕਿਰਪਾਲ ਨੇ ਬਾਕ ਬਖਾਨਾ, ਇਹ ਸੁਣ ਕੇ
ਕਿਰਪਾਲ ਮਾਮਾ ਜੀ ਬੋਲੇ ਹਨ, ਭਲਾ ਭਇਓ ਤੁਮ ਟਿਕ ਹੋ ਸਥਾਨ, ਕਿਹਾ ਵੀ ਚੰਗਾ ਹੋਇਆ ਤੁਸੀਂ ਆਏ ਹੋ, ਥੋੜਾ ਬੈਠੋ ਵਿਸਰਾਮ ਕਰੋ। ਅੰਤਰ ਜਾਏ ਬਿਰਤੰਤ ਸੁਣਾਵਾ, ਅੰਦਰ ਮੈਂ ਮਾਤਾ ਵੱਡਿਆਂ ਨੂੰ ਜਾ ਕੇ ਇਹ ਸਾਰੀ ਗੱਲ ਸੁਣਾਉਂਦਾ ਹਾਂ। ਸਈਅਦ ਏਕ ਪੀਰ ਚਲ ਆਵਾ, ਆ ਕੇ ਮਾਤਾ ਨਾਨਕੀ ਜੀ ਨੂੰ ਕਹਿਣ ਲੱਗੇ, ਮਾਤਾ ਜੀ ਇੱਕ ਸਈਅਦ ਫਕੀਰ ਚੱਲ ਕੇ ਆਇਆ ਹੈ। ਸਾਹਿਬ ਜਾਦੇ ਕੋਚ ਹੈ ਦੇਖਾ, ਉਹ ਸਾਹਿਬ ਜਾਦੇ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਹਿਰਦੇ ਲਾਲ ਸਾ ਕਰਤ ਵਿਸੇਖਾ, ਹਿਰਦੇ ਅੰਦਰ ਦਰਸ਼ਨਾਂ ਦੀ ਬੜੀ ਇੱਛਾ ਕਰਦਾ ਹੋਇਆ। ਸ੍ਰੀ ਗੁਜਰੀ ਜੁਤ ਸੇਵਕ ਔਰ, ਸੋ ਮਾਤਾ ਗੁਜਰੀ ਜੀ ਵੀ ਹਨ, ਹੋਰ ਵੀ ਸੇਵਕ ਹਨ, ਬੈਠੇ ਸੁਣਤ ਭਏ ਤਿਸ ਠੋਰ, ਸਾਰਿਆਂ ਨੇ ਸੁਣਿਆ ਇਹ ਬਚਨ, ਸਭ ਕੇ ਮਨ ਸੰਸੈ ਤਬ ਹੋਵਾ, ਇਹ ਸੁਣ ਕੇ ਸਾਰਿਆਂ ਦੇ ਮਨ ਅੰਦਰ ਸੰਸਾ ਹੋ ਗਿਆ। ਤੁਰਕ ਦਿਲੇ ਸਿੱਧੂ ਰਾਸੀ ਜੋਵਾ, ਕਿਉਂਕਿ ਇਸ ਸਮੇਂ ਜੋ ਦਿੱਲੀ ਦਾ ਬਾਦਸ਼ਾਹ ਤੁਰਕ ਨਰੰਗਾ ਹੈ, ਉਹ ਬੜੀ ਭੈੜੀ ਸੋਚ ਵਾਲਾ, ਖੋਟੀ ਆਸਾ ਵਾਲਾ ਹੈ। ਸੁਧ ਤਿਸ ਹੋਏ ਹਕਾਰ ਹੈ ਤੀਰ, ਹੁਣ ਪਤਾ ਨਹੀਂ ਜੇ ਉਸ ਨੂੰ ਪਤਾ ਲੱਗ ਗਿਆ ਤੇ ਬਾਲ ਅਵਸਥਾ ਵਿੱਚ ਜਿਵੇਂ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਸੱਦਿਆ ਸੀ, ਕਿਤੇ ਇਹਨਾਂ ਨੂੰ ਵੀ ਸੱਦੇ ਨਾ। ਉਹ ਜਾਣੈ ਕਿਉਂ ਆਵਾ ਪੀਰ, ਪਤਾ ਨਹੀਂ ਇਹ ਪੀਰ ਕਿਉਂ ਆਇਆ, ਘਰ ਹਮਰੇ ਸੋ ਕਰਤਾ ਬਾਦ, ਨਰੰਗਾ ਗੁਰੂ ਘਰ ਦੇ ਨਾਲ ਬਹੁਤ ਝਗੜਾ ਈਰਖਾ ਕਰਦਾ ਹੈ। ਬਾਦੀ ਨੋ ਰੰਗ ਮਹਿਜ ਪ੍ਰਮਾਦ, ਇਹ ਝਗੜਾਲੂ ਹੈ ਨਰੰਗਾ, ਬੜਾ ਹੀ ਅਗਿਆਨੀ ਹੈ, ਮੂਰਖ ਹੈ। ਸਾਹਿਬ ਨਹੀਂ ਨਿਕਟ ਇਸ ਕਾਲ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਵਕਤ ਇੱਥੇ ਪਟਨਾ ਸ਼ਹਿਰ ਵਿੱਚ ਨਹੀਂ ਹਨ। ਜੋ ਸਭ ਦਿਸ ਤੇ ਲੇਤ ਸੰਭਾਲ, ਜੇ ਆਪ ਹੁੰਦੇ ਤਾਂ ਉਹਨਾਂ ਨੇ ਸਾਰੀ ਗੱਲ ਸੰਭਾਲ ਲੈਣੀ ਸੀ। ਸ੍ਰੀ ਹਰਿ ਕ੍ਰਿਸ਼ਨ ਬੈਸ ਜਿਨ ਥੋਰੀ, ਦੇਖੋ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜਿਨ੍ਹਾਂ ਦੀ ਉਮਰ 5 ਸਾਲ ਕੁਝ ਮਹੀਨੇ ਸੀ, ਕਰੇ ਹਕਾਰਨ ਨਿਜ ਦਿਸ ਓਰੀ, ਉਦੋਂ ਹੀ ਆਪਦੇ ਕੋਲ ਉਹਨੇ ਦਿੱਲੀ ਸਦਿਆ ਸੀ। ਤਿਨਹੁ ਦਰਸਨੈ ਦੀਨਸ ਲੀਨਸ, ਪਰ ਉਹਨਾਂ ਨੇ ਬਚਨ ਕੀਤਾ ਸੀ, ਨਹਿ ਮਲੇਛ ਕੋ ਦਰਸ਼ਨ ਦਹਿ, ਵੀ ਨਰੰਗੇ ਮਲੇਛ ਨੂੰ ਅਸੀਂ ਦਰਸ਼ਨ ਨਹੀਂ ਦੇਣੇ, ਨਾ ਉਹਨਾਂ ਉਹਦੇ ਦਰਸ਼ਨ ਕਰਨੇ ਹਨ। ਉਹ ਬਚਨ ਉਹਨਾਂ ਨੇ ਪੂਰਾ ਨਿਭਾਇਆ। ਤਨ ਤਜ ਦੀਨ ਕਤੂ ਹਲ ਕੀਰਤ, ਉਹਨਾਂ ਨੇ ਅਚਰਜ ਉੱਥੇ ਕੌਤਕ ਵਰਤਾਇਆ, ਸਰੀਰ ਤਾਂ ਤਿਆਗ ਦਿੱਤਾ ਪਰ ਨਰੰਗੇ ਨੂੰ ਦਰਸ਼ਨ ਨਹੀਂ ਦਿੱਤਾ। ਰਾਜ ਉਹ ਜਿਤੇ ਮਦ ਮਸਤਾਨੇ, ਇਹ ਤੁਰਕ ਜਿਹੜੇ ਹਨ ਰਾਜ ਦੀ ਤਾਕਤ ਦੇ ਨਾਲ ਪਾਗਲ ਹੋ ਗਏ ਹਨ। ਕਰਹਿ ਅਕਰਨ ਹੋਨ ਕੋਹਾਨੇ, ਇਹ ਜਿਹੜਾ ਕੰਮ ਨਹੀਂ ਕਰਨਾ ਉਹ ਕਰਦੇ ਹਨ, ਜਿਸ ਕਰਕੇ ਇਹਨਾਂ ਦਾ ਨਾਸ ਹੋਏਗਾ ਅਖੀਰ ਨੂੰ। ਯਾਂ ਤੇ ਇਨਕੋ ਟਾਰਨ ਬਣੈ, ਇਸ ਕਰਕੇ ਇਸ ਫਕੀਰ ਨੂੰ ਟਾਲਣਾ ਹੀ ਚਾਹੀਦਾ ਹੈ। ਮਧੁਰ ਗਿਰਾ ਕਹਿ ਰਸ ਕੇ ਸਨੈ, ਪ੍ਰੇਮ ਦੇ ਨਾਲ ਰਸ ਦੇ ਨਾਲ ਮਿੱਠੇ ਬਚਨ ਕਹਿ ਕੇ ਇਸ ਨੂੰ ਟਾਲ ਦਿਓ। ਏਵ ਮਤੋ ਕਰ ਉਠਿਓ ਕਿਰਪਾਲ, ਇਸ ਤਰ੍ਹਾਂ ਸਲਾਹ ਕਰਕੇ ਕਿਰਪਾਲ ਜੀ ਉੱਠੇ। ਆਇਓ ਬਹਿਰ ਮਿਲਿਓ ਤਿਸ ਨਾਲ, ਸੋ ਬਾਹਰ ਆਏ ਹਨ ਭੀਖਣ ਸ਼ਾਹ ਨੂੰ ਮਿਲੇ। ਸੁਣੋ ਪੀਰ ਜੀ ਆਪ ਮਹਾਨੇ, ਹੇ ਪੀਰ ਜੀ ਸੁਣੋ ਤੁਸੀਂ ਬੜੇ ਮਹਾਨ ਹੋ, ਰਹਿਤ ਕਹਿਤ ਕੇ ਸਹਿਤ ਸਿਆਣੇ, ਤੁਸੀਂ ਬਹੁਤ ਸਿਆਣੇ ਹੋ, ਰਹਿਤ ਵਾਲੇ ਹੋ, ਜੋ ਬਚਨ ਕਰੋ ਉਸ ਨੂੰ ਪੂਰਾ ਕਰਨ ਵਾਲੇ ਹੋ। ਬੀਤੇ ਨਾ 3 ਮਹੀਨੇ ਛੀਨਸ, ਅਜੇ 3 ਮਹੀਨੇ ਨਹੀਂ ਹੋਏ ਹਨ, 3 ਮਹੀਨਿਆਂ ਤੋਂ ਪਹਿਲਾਂ ਛੋਟੇ ਬਾਲਕ ਨੂੰ ਬਾਹਰ ਨਹੀਂ ਕੱਢੀ ਦਾ,
ਐਸਾ ਭਾਵ ਦੱਸਿਆ। ਅੱਜ ਹੁਣ ਬਹਿਰ ਨਿਕਸਨੋ ਕੀਨਸ, ਅਜੇ ਇਹਨਾਂ ਨੂੰ ਬਾਹਰ ਨਹੀਂ ਲਿਆਂਦਾ ਗਿਆ। ਬਾਲਕ ਰੂਪ ਮਿਰਧੁਲ ਸਭ ਅੰਗ, ਬਾਲਕ ਸਰੂਪ ਬੜੇ ਕੋਮਲ ਅੰਗ ਹਨ। ਬਾਉ ਬੇਗ ਬਹਿ ਹਿਮ ਸੰਗ, ਤੇ ਹਵਾ ਬਹੁਤ ਤੇਜ਼ੀ ਦੇ ਨਾਲ ਠੰਡੀ ਵਗ ਰਹੀ ਹੈ। ਵਹਿਰਨ ਆਵਹਿ ਕਾਰਨ ਏਤੇ, ਇਹ ਸਾਰੇ ਕਾਰਨਾਂ ਕਰਕੇ ਸਾਹਿਬਜ਼ਾਦੇ ਅਜੇ ਬਾਹਰ ਨਹੀਂ ਲਿਆਂਦੇ ਜਾ ਸਕਦੇ। ਅਲਪ ਆਰ ਬਲਾ ਅੰਤਰ ਸੇਤੇ, ਛੋਟੀ ਅਵਸਥਾ ਹੈ ਇਸ ਕਰਕੇ ਅੰਦਰ ਹੀ ਸੇਵਾ ਹੋ ਰਹੀ ਹੈ। ਮਿਹਰਬਾਨਗੀ ਕਰਕੇ ਫੇਰ, ਤੁਸੀਂ ਮਿਹਰਬਾਨਗੀ ਕਰਕੇ ਫੇਰ ਦੁਬਾਰਾ ਕਿਤੇ ਆਵ ਹੋ ਗਏ, ਹੋਏ ਲਾਭ ਬਡੇਰ, ਜਦੋਂ ਦੁਬਾਰਾ ਆਓਗੇ ਤੁਹਾਨੂੰ ਬੜਾ ਲਾਭ ਮਿਲੇਗਾ। ਸ੍ਰੀ ਗੁਰ ਸਾਹਿਬ ਤਬ ਲਗ ਆਵੇ ਹੈ, ਉਦੋਂ ਤੱਕ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਆ ਜਾਣਗੇ। ਤਿਨ ਕੋ ਦਰਸ ਹੋ ਅਬ ਮਤ ਪਾਵੇ ਹੈ, ਉਹਨਾਂ ਦੇ ਦਰਸ਼ਨ ਕਰਨਾ ਅਭਿਮਤ ਮਨ ਵਾਛਤ ਫਲ ਤੁਹਾਨੂੰ ਪ੍ਰਾਪਤ ਹੋਣਗੇ। ਸਹੋ ਭੀਕ ਸੁਣ ਕੇ ਪੁਨ ਬੋਲਾ, ਭੀਖਣ ਸ਼ਾਹ ਸੁਣ ਕੇ ਬੋਲਿਆ, ਮਹਾਪੁਰਸ ਅਬ ਤਰਿਓ ਅਡੋਲਾ। ਕਹਿਣ ਲੱਗਿਆ ਵੀ ਇਹ ਤਾਂ ਮਹਾਨ ਪੁਰਖ ਹਨ, ਇਹ ਅਡੋਲ ਹਨ, ਇਹਨਾਂ ਵਾਸਤੇ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ। ਇਹ ਦੁਸ਼ਮਨ ਕੋ ਦੋਜਕ ਦੁੱਖ ਕੋ, ਜਿਹੜੇ ਵੀ ਗੁਰੂ ਘਰ ਦੇ ਦੁਸ਼ਮਨ ਹੋਣਗੇ, ਸੰਤਾਂ ਦੇ ਦੋਖੀ ਹੋਣਗੇ, ਉਹਨਾਂ ਨੂੰ ਇਹ ਨਰਕਾਂ ਵਿੱਚ ਸਿੱਟਣਗੇ, ਉਹਨਾਂ ਨੂੰ ਸਜਾਵਾਂ ਦੇਣਗੇ। ਪ੍ਰੇ ਸੇਵਕ ਲਹਿ ਕੇਵਲ ਸੁਖ ਕੋ, ਜਿਹੜੇ ਪਿਆਰੇ ਸੇਵਕ ਹੋਣਗੇ ਇਹਨਾਂ ਦੇ, ਉਹਨਾਂ ਨੂੰ ਦੁਨੀਆਂ ਦੇ ਸੁੱਖ ਵੀ ਮਿਲਣਗੇ ਤੇ ਕੇਵਲ ਮੁਕਤੀ, ਵਾਹਿਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਵੀ ਮਿਲੇਗਾ। ਤੁਮ ਚਿੰਤਾ ਚਿਤ ਮਹਿ ਕਿਮ ਕੇਉ, ਤੁਸੀਂ ਚਿਤ ਅੰਦਰ ਚਿੰਤਾ ਕਿਉਂ ਕੀਤੀ। ਚਿੰਤ ਨਿਸਾ ਕੋ ਸੂਰਜ ਭੇਉ, ਇਹ ਤਾਂ ਚਿੰਤਾ ਰੂਪੀ ਰਾਤ ਨੂੰ ਮਟਾਉਣ ਵਾਲੇ ਸੂਰਜ ਵਾਂਗ ਪ੍ਰਗਟ ਹੋਏ ਹਨ। ਔਰ ਮੈਂ ਭਰਮ ਕਰੋ ਨਾ ਕੈਸੇ, ਤੁਸੀਂ ਆਪਦੇ ਦਿਲ ਅੰਦਰ ਕਿਸੇ ਤਰ੍ਹਾਂ ਦਾ ਭਰਮ ਨਾ ਕਰੋ। ਭਰਮ ਤਪਤ ਕੋ ਨਿਸਪਤ ਜੈਸੇ, ਇਹ ਤਾਂ ਭਰਮ ਰੂਪੀ ਤਪਸ ਨੂੰ ਮਟਾਉਣ ਵਾਲੇ ਚੰਦਰਮਾ ਦੇ ਵਾਂਗ ਹਨ, ਸ਼ਾਂਤ ਰੂਪ ਵੀ ਹਨ। ਤ੍ਰਾਸਿਤ ਜੋ ਨਾ ਰੰਚਕ ਕੀ ਜੈ, ਤੁਸੀਂ ਸਾਰੇ ਡਰ ਛੱਡ ਦਿਓ, ਜਰਾ ਵੀ ਕੋਈ ਡਰ ਨਾ ਮੰਨੋ। ਤ੍ਰਾਸ ਤਿਮਰ ਕੋ ਦੀਪ ਜਾਨੀ ਚੈ, ਇਹ ਤਾਂ ਡਰ ਰੂਪੀ ਅੰਧੇਰੇ ਨੂੰ ਦੂਰ ਕਰਨ ਵਾਲੇ ਦੀਪਕ ਹਨ। ਸਭ ਆਲਮ ਕੋ ਖਾਂਵਤ ਹੋਵਾ, ਇਹ ਤਾਂ ਸਾਰਾ ਆਲਮ ਜਿੰਨੀ ਰਚਨਾ ਹੈ, ਕਰੋੜਾਂ ਬ੍ਰਹਿਮੰਡ, ਉਹਨਾਂ ਸਾਰਿਆਂ ਦੇ ਮਾਲਕ ਹਨ। ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਸੰਸਾਰ ਤੇ ਪ੍ਰਗਟ ਹੋਏ ਹਨ। ਅਵਤਾਰ ਧਰਮ ਹਿਤ ਜੋਵਾ, ਸੋ ਧਰਮ ਦੀ ਸਥਾਪਨਾ ਦੇ ਵਾਸਤੇ ਇਹਨਾਂ ਦਾ ਅਵਤਾਰ ਹੋਇਆ ਹੈ। ਦਰਸਨ ਲੇਹ ਇਹਾਂ ਹਮ ਬੈਸੇ, ਕਹਿਣ ਲੱਗਿਆ ਵੀ ਅਸੀਂ ਤਾਂ ਹੁਣ ਇੱਥੇ ਬਾਹਰ ਦਰਵਾਜ਼ੇ ਤੇ ਬੈਠੇ ਹਾਂ, ਅਸੀਂ ਤਾਂ ਹੁਣ ਦਰਸ਼ਨ ਕਰਕੇ ਹੀ ਜਾਵਾਂਗੇ। ਘਟ ਘਟ ਮਾਲਕ ਪ੍ਰੇਰਹਿ ਜੈਸੇ, ਉਹ ਆਪ ਮਾਲਕ ਹਨ, ਸਾਰਿਆਂ ਦੇ ਦਿਲਾਂ ਅੰਦਰ ਉਹਨਾਂ ਦਾ ਨਿਵਾਸ ਹੈ, ਸਾਰਿਆਂ ਵਿੱਚ ਇਹਨਾਂ ਦੀ ਹੀ ਜੋਤ ਵਰਤ ਰਹੀ ਹੈ। ਇਹ ਆਪੇ ਪ੍ਰੇਰਣਾ ਕਰਨਗੇ, ਜਦੋਂ ਇਹਨਾਂ ਦੀ ਪ੍ਰੇਰਣਾ ਹੋ ਜਾਏਗੀ ਤੇ ਸਾਨੂੰ ਦਰਸ਼ਨ ਹੋ ਜਾਣਗੇ। ਪਰ ਵਿਸੇਓ ਅੰਤਰ ਬਹੁਰ ਕਿਰਪਾਲੂ, ਇਹ ਸੁਣ ਕੇ ਮਾਮਾ ਕਿਰਪਾਲ ਜੀ ਫਿਰ ਅੰਦਰ ਆ ਗਏ। ਕਰਿਓ ਜਨਾਵਨ ਅਖਲ ਹਵਾਲੂ, ਫਿਰ ਆ ਕੇ ਵੱਡੇ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਨੂੰ ਸਾਰੀ ਗੱਲ ਦੱਸੀ। ਰਹੇ ਟਾਰ ਨਾ ਟਰੇ ਅਰੇ ਹੈ, ਕਿਹਾ ਵੀ ਬਹੁਤ ਟਾਲਣ ਦਾ ਯਤਨ ਕੀਤਾ ਪਰ ਉਹ ਫਕੀਰ ਤਾਂ ਅੜਿਆ ਹੋਇਆ ਹੈ, ਕਿਸੇ ਤਰ੍ਹਾਂ ਟਲਦਾ ਨਹੀਂ। ਸਾਹਸ ਪਕਰੇ ਪੋਰ ਥਿਰੇ ਹੈ, ਉਹਨੇ ਤਾਂ ਬੜਾ ਹੱਠ ਕੀਤਾ ਹੋਇਆ, ਕਹਿੰਦਾ ਮੈਂ ਤਾਂ ਹੁਣ ਦਰਵਾਜ਼ੇ ਤੇ ਹੀ ਬੈਠਾ ਰਹਾਂਗਾ, ਬਿਨਾਂ ਬਿਲੋ ਕੇ ਲੋਚਣ ਆਗੇ, ਜਿੰਨਾ ਚਿਰ ਇਹਨਾਂ ਅੱਖਾਂ ਦੇ ਨਾਲ ਮੈਂ ਦਰਸ਼ਨ ਨਹੀਂ ਕਰ ਲੈਂਦਾ। ਤਬ ਲੋ ਖਾਨ ਪਾਨ ਸਭ ਤਿਆਗੇ, ਉਹਨਾਂ ਚਿਰ ਨਾ ਮੈਂ ਪਾਣੀ ਪੀਵਾਂਗਾ ਤੇ ਨਾ ਮੈਂ ਭੋਜਨ ਖਾਵਾਂਗਾ।
ਜਾਨੀ ਜਾਏ ਨਹੀਂ ਗਤ ਮਨ ਕੀ। ਸੋ ਉਹਨਾਂ ਦੇ ਮਨ ਦੀ ਕੀ ਗੱਲ ਹੈ, ਕੀ ਹਾਲ ਹੈ, ਮਨ ਅੰਦਰ ਕੀ ਹੈ, ਇਹ ਸਮਝ ਨਹੀਂ ਆਉਂਦਾ ਸਾਡੇ। ਪ੍ਰੇਮ ਪ੍ਰਖੀਅਤ ਕਿਰਿਆ ਸੋ ਤਨ ਕੀ। ਉਹਨਾਂ ਦੀ ਕਿਰਿਆ ਵੇਖ ਕੇ, ਉਹਨਾਂ ਦੇ ਕਰਤੱਬ, ਉਹਨਾਂ ਦੀ ਰਹਿਤ, ਉਹਨਾਂ ਦੀ ਗੱਲਬਾਤ ਵੇਖ ਕੇ ਤਾਂ ਇਉਂ ਲੱਗਦਾ ਹੈ ਵੀ ਦਿਲੋਂ ਪਿਆਰ ਹੈ ਇਹਦੇ, ਕਿਉਂ ਦਿਲੋਂ ਪ੍ਰੇਮੀ ਲੱਗਦਾ ਹੈ। ਦੇਸ ਪੰਜਾਬ ਦੀ ਸਾਕੇ ਜਨੀਅਤ। ਸੋ ਪੰਜਾਬ ਦੇਸ਼ ਵਾਲੇ ਪਾਸੇ ਦੇ ਹਨ, ਕਿਉਂਕਿ ਹਰਿਆਣਾ ਤਾਂ ਬਾਅਦ ਵਿੱਚ ਬਣਿਆ, ਪਹਿਲੇ ਅੰਬਾਲਾ ਵਗੈਰਾ ਸਭ ਪੰਜਾਬ ਹੀ ਸੀ। ਖੇਤ ਹਟਾ ਬਨ ਬਹੁ ਵਿਧ ਭਨੀਅਤ। ਸੋ ਮਨਾ ਕਰਨ ਵਾਸਤੇ ਬਹੁਤ ਤਰ੍ਹਾਂ ਨਾਲ ਅਸੀਂ ਕਹਿਆ, ਰਹਿ ਬੈਠ ਜਾਏ ਨਾ ਬਿਨ ਦੇਖੇ। ਮਾਮਾ ਕਿਰਪਾਲ ਜੀ ਕਹਿਣ ਲੱਗੇ, ਮਾਤਾ ਨਾਨਕੀ ਜੀ ਨੂੰ ਮਾਤਾ ਜੀ ਲੱਗਦਾ ਹੈ ਵੀ ਬਿਨਾਂ ਦਰਸ਼ਨਾਂ ਤੋਂ ਇਹ ਨਹੀਂ ਜਾਏਗਾ। ਹਟ ਗਾਡੋ ਜਨਰੀ ਦੇ ਵਿਸੇਖੇ। ਇਹਦੇ ਹਿਰਦੇ ਅੰਦਰ ਬੜਾ ਪੱਕਾ ਹੱਠ ਹੈ। ਸ੍ਰੀ ਗੁਜਰੀ ਸੁਣ ਕੈਤਨ ਬਾਤ। ਸੋ ਮਾਤਾ ਗੁਜਰੀ ਜੀ ਆਪਣੇ ਭਰਾ ਕਿਰਪਾਲ ਜੀ ਦੀ ਗੱਲ ਸੁਣ ਕਰਕੇ ਮਹਿਮਾਨੀ ਪਿਆਰੋ ਅਤ ਤਾਤ ਨਹੀਂ ਮੰਨੇ, ਕਹਿੰਦੇ ਮੈਨੂੰ ਬਹੁਤ ਪਿਆਰੇ ਹਨ ਸਾਹਿਬਜ਼ਾਦੇ। ਕੈਸੇ ਵਹਿਰ ਕਰਬ ਮੈਂ ਬਾਲਕ। ਸੋ ਇੰਨੀ ਠੰਡ ਦੇ ਵਿੱਚ ਮੈਂ ਬਾਲਕ ਨੂੰ ਬਾਹਰ ਕਿਵੇਂ ਕੱਢ ਦਿਆ। ਅਲਪ ਰੂਪ ਅੰਤਰ ਥਿਤ ਪਾਲਕ। ਬਹੁਤ ਛੋਟਾ ਜਿਹਾ ਸਰੀਰ ਸਰੂਪ ਹੈ, ਅੰਦਰ ਹੀ ਇਹਨਾਂ ਦੀ ਸੇਵਾ ਪਾਲਣਾ ਹੋ ਰਹੀ ਹੈ। ਦੋਹਰਾ ਬਸੇ ਨਿਸਾ ਕਹਿ ਰਹੇ ਭੁਖਾਨ ਪਾਨ ਨਹਿ ਕੀਨ। ਸੋ ਰਾਤ ਨੂੰ ਨਿਵਾਸ ਕੀਤਾ, ਬਹੁਤ ਕਿਹਾ ਪਰ ਨਾ ਭੋਜਨ ਛਕਿਆ ਨਾ ਪਾਣੀ ਪੀਤਾ। ਭਈ ਪ੍ਰਾਤ ਬੈਸੇ ਸੁਥਲ ਦੁਆਰ ਅਗਾਰੇ ਤੀਨ। ਸੋ ਵੇਖਿਆ ਵੀ ਦਿਨ ਚੜ ਗਿਆ ਹੈ, ਤਿੰਨੇ ਹੀ ਦਰਵਾਜੇ ਦੇ ਅੱਗੇ ਬੈਠੇ ਹੋਏ ਆਰਾਮ ਦੇ ਨਾਲ। ਚੋਪਈ ਸਿਮਰਤ ਹਿਰਦੇ ਨਾਮ ਗੁਰ ਕੇਰੇ। ਸੋ ਬਸ ਹਿਰਦੇ ਅੰਦਰ ਹੁਣ ਗੋਬਿੰਦ ਗੋਬਿੰਦ ਹੀ ਜਪ ਰਹੇ ਹਨ। ਦੇਹੋ ਦਰਸ ਪੂਰਨ ਪ੍ਰਭ ਮੇਰੇ। ਹੇ ਮੇਰੇ ਪੂਰਨ ਪ੍ਰਭੂ, ਹੇ ਖੁਦਾ, ਮੈਨੂੰ ਆਪਣਾ ਦਰਸ਼ਨ ਦਿਖਾਓ। ਦੂਰ ਦੇਸ ਆਗਮਨ ਹਮਾਰਾ। ਮੈਂ ਬੜੀ ਦੂਰ ਦੇਸ਼ ਤੋਂ ਚੱਲ ਕੇ ਆਇਆ ਹਾਂ। ਦੂਰ ਮਨ ਸੰਕਲਪ ਦੀਦਾਰਾ। ਮੇਰੇ ਮਨ ਦਾ ਸੰਕਲਪ ਤੁਹਾਡੇ ਦਰਸ਼ਨ ਇਹ ਪੂਰਾ ਹੋਵੇ। ਸਭ ਘਟ ਕੋ ਮਾਲਕ ਗੁਰ ਪੂਰਾ। ਤੁਸੀਂ ਸਾਰਿਆਂ ਘਟਾਂ ਘਟਾਂ ਦੇ ਮਾਲਕ ਹੋ, ਪੂਰਨ ਗੁਰੂ ਹੋ, ਗੁਰੇ ਅਵਤਾਰ ਹੋ। ਪਿਤਾ ਪਿਤਾ ਮਹਿਰਨ ਮਹਿਸੂਰਾ। ਦੇਖੋ ਤੁਹਾਡੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮੈਦਾਨੇ ਜੰਗ ਅੰਦਰ ਬਹੁਤ ਵੱਡੇ ਸੂਰਬੀਰ, ਜਿਨ੍ਹਾਂ ਨੇ ਚਾਰ ਵੱਡੇ ਜੰਗ ਲੜੇ, ਸ਼ਾਮ ਤੋਂ ਪਹਿਲਾਂ ਚਾਰੇ ਫਤਿਹ ਕਰ ਦਿੱਤੇ। ਪਹਿਲਾ ਜੰਗ ਅੰਮ੍ਰਿਤਸਰ ਹੋਇਆ 7,500 ਫੌਜ ਦੇ ਨਾਲ, ਦੂਸਰਾ ਗੁਰੂ ਹਰਗੋਬਿੰਦਪੁਰ 15,000 ਫੌਜ ਦੇ ਨਾਲ, ਤੀਸਰਾ ਗੁਰੂਸਰ ਮਹਾਰਾਜ ਦਾ ਜੰਗ 35,000 ਫੌਜ, ਤੇ ਚੌਥਾ ਕਰਤਾਰਪੁਰ ਦਾ ਜੰਗ 1,00,000 ਫੌਜ ਦੇ ਨਾਲ। ਪਰ ਸਵੇਰੇ ਜੰਗ ਸ਼ੁਰੂ ਹੋਇਆ, ਸ਼ਾਮ ਨੂੰ ਸਾਰਿਆਂ ਦਾ ਭੋਗ ਪਾ ਦਿੱਤਾ, ਕੋਈ ਵੀ ਜੰਗ ਅਗਲੇ ਦਿਨ ਨਹੀਂ ਲੜਿਆ, ਜਿੱਦਣ ਸ਼ੁਰੂ ਹੋਇਆ ਉਦਣ ਹੀ ਫਤਿਹ ਕੀਤਾ। ਐਸੇ ਉਹ ਦੇਗ ਤੇਗ ਦੇ ਧਨੀ ਸਨ, ਇਤਨੀ ਵੱਡੀ ਉਹ ਤਾਕਤ ਦੇ ਮਾਲਕ। ਤੇ ਤੁਹਾਡੇ ਪਿਤਾ ਹੁਣ ਅੰਤਰਜਾਮੀ ਸਾਰਾ ਇਹਨੂੰ ਪਤਾ ਹੈ, ਸੋਝੀ ਹੈ ਵੀ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਾਂ ਬਾਲ ਅਵਸਥਾ ਦੇ ਵਿੱਚ ਹੀ ਕਰਤਾਰਪੁਰ ਦੇ ਜੰਗ ਵਿੱਚ ਤਲਵਾਰ ਦੇ ਜੌਹਰ ਵਿਖਾਏ। ਸੋ ਐਸੇ ਹਨ ਤੁਹਾਡੇ ਪਿਤਾ ਤੇ ਦਾਦਾ ਜੀ। ਮਨ ਪ੍ਰੇਰ ਹੋ ਗਏ ਜਬ ਇਨ ਕੇਰੇ। ਤੁਸੀਂ ਜਦੋਂ ਹੁਣ ਆਪਣੀ ਮਾਤਾ ਜੀ, ਆਪਣੇ ਦਾਦੀ ਜੀ ਤੇ ਮਾਮਾ ਜੀ ਦੇ ਮਨ ਨੂੰ ਪ੍ਰੇਰਣਾ ਕਰੋਗੇ, ਬਾਲਕ ਰੂਪ ਲਹੇ ਤਬ ਹੇਰੇ, ਉਦੋਂ ਫਿਰ ਤੁਹਾਡੇ ਬਾਲਕ ਰੂਪ ਦੇ ਮੈਂ ਦਰਸ਼ਨ ਕਰ ਲਵਾਂਗਾ। ਅਗਲੀ ਵਿਚਾਰ ਕੱਲ ਦੇ ਪ੍ਰਕਰਨ ਅੰਦਰ, ਦਸ਼ਮੇਸ਼ ਪਿਤਾ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ।
ਪੋਸ ਦੀ ਸੱਤਵੀਂ 11, 12, 13 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ। 11 ਜਨਵਰੀ ਨੂੰ ਰਾਜਗੀਰ ਵਿਖੇ ਬਹੁਤ ਵੱਡਾ ਸਮਾਗਮ ਹੋ ਰਿਹਾ ਹੈ। ਉੱਥੇ ਗੁਰੂ ਘਰ ਦੀ ਜੋ ਕਾਰ ਸੇਵਾ ਹੈ, ਜਿਨ੍ਹਾਂ ਮਹਾਂਪੁਰਖਾਂ ਨੇ ਸਾਰੀਆਂ ਸੇਵਾਵਾਂ ਅੰਦਰ ਦੀਆਂ ਨਿਭਾਈਆਂ, ਭਾਈ ਸਾਹਿਬ ਬਾਬਾ ਮਹਿੰਦਰ ਸਿੰਘ ਜੀ, ਮੁਖੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ, ਉਹਨਾਂ ਨੂੰ ਰਾਜਗੀਰ ਗੁਰੂ ਘਰ ਦੀ ਸੇਵਾ, ਅਤੇ ਉਹ ਟੱਕ ਲੱਗੇਗਾ 11 ਤਰੀਕ ਨੂੰ। ਸਾਡੇ CM ਨਿਤੀਸ਼ ਕੁਮਾਰ ਜੀ ਨੇ ਪਹੁੰਚਣਾ ਹੈ, ਹੋਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ, ਜਥੇਦਾਰ ਅਕਾਲ ਤਖ਼ਤ ਸਾਹਿਬ ਵੀ, ਹੋਰ ਵੀ ਸੰਤ ਮਹਾਂਪੁਰਖ ਪਹੁੰਚ ਰਹੇ ਹਨ। ਸੋ ਉਹ ਦੁਪਹਿਰੇ ਤਕਰੀਬਨ 11 ਤੋਂ 2 ਵਜੇ ਤੱਕ ਰਾਜਗੀਰ ਬਹੁਤ ਵੱਡਾ ਸਮਾਗਮ ਹੈ 11 ਜਨਵਰੀ ਨੂੰ, ਅਤੇ 11 ਤਰੀਕ ਰਾਤ ਤੋਂ ਹੀ ਵੱਡੇ ਭਾਰੀ ਦੀਵਾਨ ਸਜਣਗੇ, ਪਹਿਲਾਂ ਕੀਰਤਨ ਕਥਾ ਆਦਿ, ਉਸ ਤੋਂ ਬਾਅਦ ਫਿਰ ਕਵੀ ਦਰਬਾਰ ਹੋਏਗਾ, ਇਸੇ ਤਰ੍ਹਾਂ ਪ੍ਰੋਗਰਾਮ ਆਰੰਭ ਹੋਣਗੇ। ਸੋ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ, ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਬਹੁਤ ਵਧੀਆ ਪ੍ਰਬੰਧ ਸਾਰੇ ਹੋ ਰਹੇ ਸੰਗਤਾਂ ਵਾਸਤੇ, ਉੱਥੇ ਬਿਹਾਰ ਦੇ CM ਨਿਤੀਸ਼ ਕੁਮਾਰ ਜੀ ਵੱਲੋਂ ਸੰਗਤਾਂ ਵਾਸਤੇ ਹਰ ਤਰ੍ਹਾਂ ਦੇ ਪ੍ਰਬੰਧ ਪੂਰੇ ਸ਼ਹਿਰ ਦੇ ਵਿੱਚ ਕੀਤੇ ਜਾ ਰਹੇ ਹਨ। ਟੈਂਟ ਸਿਟੀ ਵੀ ਬਣ ਰਹੀ ਹੈ ਅਤੇ ਗੰਗਾ ਦੇ ਕਿਨਾਰੇ ਟੈਂਟ ਸਿਟੀ ਬਣੇਗੀ, ਅਤੇ ਗੰਗਾ ਦੇ ਕਿਨਾਰੇ ਜੋ ਵੱਡੇ ਲੰਗਰ ਦੀ ਸੇਵਾ ਹੈ, ਖੁੱਲ੍ਹਾ ਲੰਗਰ ਚੱਲੇਗਾ, ਪਰਸੋਂ 9 ਤਰੀਕ ਤੋਂ ਸ਼ੁਰੂ ਹੋ ਜਾਏਗਾ ਸਵੇਰ ਤੋਂ। ਸੰਤ ਬਾਬਾ ਪ੍ਰਦੀਪ ਸਿੰਘ ਜੀ ਬੋਰੇ ਵਾਲੇ, ਗਊਸ਼ਾਲਾ ਬਦਨੀ ਕਲਾਂ, ਉਹਨਾਂ ਵੱਲੋਂ ਪਿਛਲੇ 2 ਸਾਲਾਂ ਤੋਂ ਇਸ ਸਾਲ ਵੀ ਵੱਡੇ ਪੱਧਰ 'ਤੇ ਲੰਗਰ ਲਗਾਇਆ ਜਾ ਰਿਹਾ ਹੈ। ਹੋਰ ਵੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸੰਗਤਾਂ ਵੱਲੋਂ ਦੂਸਰਾ ਲੰਗਰ ਉੱਥੇ ਕੰਗਨ ਘਾਟ ਹੋਏਗਾ। ਤਖ਼ਤ ਸਾਹਿਬ ਜੀ ਵਿਖੇ ਵੀ ਵੱਡਾ ਲੰਗਰ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਗੁਰਚਰਨ ਸਿੰਘ ਜੀ ਠੱਟੇ ਟਿੱਬੇ ਵਾਲੇ ਉਹਨਾਂ ਵੱਲੋਂ। ਸੋ ਬਾਕੀ ਸਾਰੀਆਂ ਤਿਆਰੀਆਂ, ਸਾਰੇ ਪ੍ਰਬੰਧ ਬਹੁਤ ਵੱਡੇ ਪੱਧਰ 'ਤੇ ਹੋ ਰਹੇ ਹਨ। ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਦਸ਼ਮੇਸ਼ ਪਿਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਓ 1 ਮਿੰਟ ਵਾਸਤੇ ਸਿਮਰਨ ਦੀ ਹਾਜ਼ਰੀ ਲਾ ਕੇ ਸਮਾਪਤੀ ਕਰੀਏ। ਵਾਹਿਗੁਰੂ।